Hello everyone, once again you are welcome to my channel Education Simplified by OCDC. This is Vinod Kumar Garg. ਸੋ ਇੱਕ ਵਾਰ ਫਿਰ ਤੋਂ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਅਪਡੇਟ ਆਈ ਹੈ ਅੱਜ 10 ਅਗਸਤ 2022 ਨੂੰ। ਸੋ ਇਹ ਅਪਡੇਟ ਹੈ ਉਹਨਾਂ ਵਿਦਿਆਰਥੀਆਂ ਦੇ ਰਿਗਾਰਡਿੰਗ ਜਿਨ੍ਹਾਂ ਨੇ ਕਲਰਕ ਕਮ ਕੈਸ਼ੀਅਰ ਜਾਂ ਫਿਰ ਇਕੱਲੇ ਕਲਰਕ ਦਾ ਐਗਜ਼ਾਮ ਦਿੱਤਾ ਸੀ DMRE ਦੇ ਅੰਡਰ, ਜੋ ਐਗਜ਼ਾਮ ਜੁਲਾਈ ਦੇ ਵਿੱਚ ਹੋਇਆ ਸੀ ਲਾਸਟ ਵੀਕ ਦੇ ਵਿੱਚ। ਸੋ ਉਹਨਾਂ ਬੱਚਿਆਂ ਨੂੰ ਟਾਈਪਿੰਗ ਟੈਸਟ ਦੇ ਲਈ ਇਨਵਾਈਟ ਕੀਤਾ ਗਿਆ ਹੈ। ਇਹ ਟਾਈਪਿੰਗ ਟੈਸਟ ਲਿਆ ਜਾਵੇਗਾ 5 ਸਤੰਬਰ 2022 ਅਤੇ 6 ਸਤੰਬਰ 2022 ਨੂੰ, ਠੀਕ ਹੈ। ਸੋ ਕੁਝ ਬੱਚਿਆਂ ਨੂੰ ਬੁਲਾਇਆ ਗਿਆ 17 ਨੂੰ 5 ਨੂੰ, 18 19 ਬੱਚਿਆਂ ਨੂੰ ਬੁਲਾਇਆ ਗਿਆ 6 ਸਤੰਬਰ ਨੂੰ। ਸੋ ਕੁਝ ਇੰਸਟਰਕਸ਼ਨ ਵੀ ਦਿੱਤੀਆਂ ਗਈਆਂ ਨੇ ਬਹੁਤ ਸਾਰੀਆਂ, ਜਿਵੇਂ ਕਿ ਕੈਂਡੀਡੇਟ ਨੇ ਆਪਣਾ ਐਡਮਿਟ ਕਾਰਡ ਨਾਲ ਲੈ ਕੇ ਜਾਣਾ ਹੈਗਾ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਹੈ ਕਿ ਜੋ ਤੁਹਾਡੀ DV ਯਾਨੀ ਕਿ ਡਾਕੂਮੈਂਟ ਵੈਰੀਫਿਕੇਸ਼ਨ ਹੋਵੇਗੀ ਉਹ ਇਹ ਟੈਸਟ ਯਾਨੀ ਕਿ ਟਾਈਪਿੰਗ ਟੈਸਟ ਕਲੀਅਰ ਕਰਨ ਤੋਂ ਬਾਅਦ ਹੀ ਹੋਵੇਗੀ, ਠੀਕ ਹੈ। ਸੋ ਤੁਹਾਡੇ ਕੋਲ ਬਹੁਤ ਟਾਈਮ ਹੈ, ਤੁਸੀਂ ਟਾਈਪਿੰਗ 'ਤੇ ਆਪਣਾ ਜ਼ੋਰ ਲਗਾ ਸਕਦੇ ਹੋ, ਟਾਈਪਿੰਗ ਨੂੰ ਸਿੱਖ ਸਕਦੇ ਹੋ। ਨਾਲ ਹੀ ਆਪਾਂ ਗੱਲ ਕਰੀਏ ਫੌਂਟ ਦੀ, ਤਾਂ ਇਹ ਯੂਨੀਕੋਡ ਰਾਵੀ ਫੌਂਟ ਜਿਹਨੂੰ ਆਪਾਂ ਕਹਿੰਦੇ ਹਾਂ, ਰਾਵੀ ਫੌਂਟ ਦੇ ਵਿੱਚ ਟੈਸਟ ਹੋਵੇਗਾ। ਸੌਫਟਵੇਅਰ ਦੇ ਮਾਧਿਅਮ ਨਾਲ ਦਿੱਤਾ ਜਾਏਗਾ ਟੈਸਟ, ਠੀਕ ਹੈ। ਤਾਂ ਤੁਹਾਡੀ ਜਿਹੜੀ ਗਲਤੀਆਂ ਨੇ ਉਹ ਸੌਫਟਵੇਅਰ ਦੁਆਰਾ ਹੀ ਨੋਟ ਕੀਤੀਆਂ ਜਾਣਗੀਆਂ। ਅਤੇ ਇਸ ਤੋਂ ਇਲਾਵਾ ਕੁਛ ਕੀਜ਼ ਵਗੈਰਾ ਵੀ ਇਹਨਾਂ ਨੇ ਦਿੱਤੀਆਂ ਨੇ ਨੋਟੀਫਿਕੇਸ਼ਨ ਦੇ ਵਿੱਚ, ਸੋ ਤੁਸੀਂ ਪੂਰਾ ਡਾਊਨਲੋਡ ਕਰਕੇ ਦੇਖ ਸਕਦੇ ਹੋ, ਠੀਕ ਹੈ। ਕਿਹੜੀ ਕੀ ਤੋਂ ਕੀ ਅਕਸ਼ਰ ਜਿਹੜਾ ਪੈਂਦਾ ਹੈ, ਠੀਕ ਹੈ, ਉਹ ਕੁਛ ਇੰਸਟਰਕਸ਼ਨ ਇਹਨਾਂ 'ਚ ਗਿਵਨ ਨੇ ਜੋ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਇੱਥੇ ਕਲੀਅਰਲੀ ਵਿਜ਼ੀਬਲ ਨਹੀਂ ਹੈਗੀਆਂ, ਤੁਸੀਂ ਪੂਰਾ ਨੋਟੀਫਿਕੇਸ਼ਨ ਡਾਊਨਲੋਡ ਕਰ ਲਵੋ ਅੱਜ ਹੀ ਅਤੇ ਉਸ ਦੇ ਅਕੋਰਡਿੰਗ ਆਪਣੀ ਤਿਆਰੀ ਸ਼ੁਰੂ ਕਰ ਲਵੋ। ਸੋ ਉਮੀਦ ਕਰਦਾ ਤੁਹਾਨੂੰ ਸਹੀ ਜਾਣਕਾਰੀ ਇਹ ਪਸੰਦ ਆਈ ਹੋਵੇਗੀ। ਚੈਨਲ ਦੇ ਨਾਲ ਜੁੜਨਾ ਬਿਲਕੁਲ ਵੀ ਨਾ ਭੁੱਲੋ, ਸਬਸਕ੍ਰਾਈਬ ਕਰ ਲਵੋ ਤਾਂ ਕਿ ਸਾਰੀਆਂ ਜਾਣਕਾਰੀਆਂ ਤੁਹਾਨੂੰ ਸਹੀ ਟਾਈਮ 'ਤੇ ਸਹੀ ਤਰੀਕੇ ਨਾਲ ਮਿਲਦੀਆਂ ਰਹਿਣ। ਥੈਂਕ ਯੂ, ਥੈਂਕਸ ਫॉर ਵਾਚਿੰਗ।